ਕੈਨੇਡਾ ਕੇਅਰਮੋਂਗਰਿੰਗ ਯੂਨਾਈਟਿਡ ਔਰ ਇਸ ਸੰਸਥਾ ਨੂੰ ਸ਼ੁਰੂ ਕਰਨ ਵਾਲੇ ਇੱਕ ਆਰਟਿਸਟ ਨੇ, ਇੱਕ ਐਕਟਿਵਿਸਟ ਨੇ, ਫਿਲਮਕਾਰ ਨੇ, ਇੱਕ ਲੇਖਕ ਨੇ, ਮੈਨੀ ਅਮਾਰ, ਉਹਨਾਂ ਨੂੰ ਮੈਂ ਇਨ ਦ ਪਾਸਟ ਫਿਲਮਕਾਰ ਦੇ ਤੌਰ 'ਤੇ ਤਾਂ ਇੰਟਰਵਿਊ ਕਰ ਚੁੱਕੀ ਹਾਂ, ਪਰ ਉਹਨਾਂ ਦਾ ਜਿਹੜਾ ਇਹ ਰੂਪ ਹੈ ਇਹ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਇਹ ਸੰਸਥਾ ਇਹਨਾਂ ਨੇ ਕਿਉਂ ਸ਼ੁਰੂ ਕੀਤੀ ਅਤੇ ਇਸ ਸੰਸਥਾ ਦਾ ਕੀ ਮਕਸਦ ਹੈ ਇਹ ਮੈਨੀ ਤੋਂ ਹੀ ਜਾਣਦੇ ਹਾਂ। ਮੈਨੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਥੈਂਕ ਯੂ। ਸੋ ਇਹ ਜਿਹੜੀ ਕੈਨੇਡਾ ਕੇਅਰਮੋਂਗਰਿੰਗ ਯੂਨਾਈਟਿਡ ਨਾਂ ਦੀ ਸੰਸਥਾ ਦਾ ਉਪਰਾਲਾ ਹੈ, ਇਹ ਕਿਉਂ ਸ਼ੁਰੂ ਕੀਤੀ ਪਹਿਲਾਂ ਤਾਂ ਇਹ ਦੱਸੋ। ਸਾਡਾ ਗੋਲ ਇਹ ਸੀ, ਜਿੱਦਾਂ ਰਾਈਟ ਨਾਓ ਸਾਰੀ ਦੁਨੀਆਂ ਨੂੰ ਹੱਥ ਫੜਨੇ ਪੈਣੇ ਆ, ਆਪਸ ਵਿੱਚ ਹੀ ਹੱਥ ਫੜਨੇ ਪੈਣੇ ਆ, ਸਾਰੀ ਦੁਨੀਆਂ ਨੂੰ ਇਹ ਪ੍ਰੋਬਲਮ ਪਿਆ। ਜਿਹੜਾ ਅਸੀਂ ਨੋਟਿਸ ਕੀਤਾ, ਸਾਰੇ ਜਿੰਨੇ ਵੀ ਗਰੁੱਪ ਹੈਗੇ ਆ, ਜਿੰਨੇ ਵੀ ਗਰੁੱਪ ਸਟਾਰਟ ਹੋਏ ਆ, ਸਾਰੇ ਇਕੱਲੇ ਤੌਰ 'ਤੇ ਚੱਲਦੇ ਆ, ਆਪ ਜਿੱਦਾਂ ਟੁਗੈਦਰ ਨਹੀਂ ਕੋਈ ਵਰਕ ਹੁੰਦਾ। ਤਾਂ ਅਸੀਂ ਨੋਟਿਸ ਕੀਤਾ ਜਿਹਨਾਂ ਕੋਲ ਸ਼ਾਇਦ ਰੀਸੋਰਸਿਸ ਵੈਂਕੂਵਰ 'ਚ ਹੋਵੇ, ਉਹਨਾਂ ਨੂੰ ਰੀਸੋਰਸਿਸ ਉਹ ਸੇਮ ਚਾਹੀਦੀਆਂ ਹੋ ਗਈਆਂ ਸਟੇਟ ਦੇ ਵਿੱਚ, ਅਸੀਂ ਸ਼ੇਅਰ ਕਿੱਦਾਂ ਕਰ ਸਕਦੇ ਹਾਂ। ਸੋ ਮੇਰਾ ਗੋਲ ਸੀ ਗਰੁੱਪ ਸ਼ੁਰੂ ਕਰਨ ਨੂੰ, ਜਿਹੜਾ ਅਸੀਂ ਕੋਆਰਡੀਨੇਟ ਕਰ ਸਕਦੇ ਹਾਂ ਸਾਰੇ ਦੇ ਐਫਰਟ, ਡਿਸਟ੍ਰੀਬਿਊਟ ਰੀਸੋਰਸਿਸ ਜਿਹਨਾਂ ਨੂੰ ਚਾਹੀਦੇ ਮੋਸਟ, ਉਹ ਅਸੀਂ ਸਾਡਾ ਗੋਲ ਹੈਗਾ ਆ। ਐਂਡ ਜਿੱਦਾਂ ਗਰੁੱਪ, ਜਿਹੜੇ ਵੀ ਲੋਕਲ ਗਰੁੱਪ ਕੰਮ ਕਰਦੇ, ਅਸੀਂ ਸਾਰਿਆਂ ਦਾ ਉਹ ਇਨਫੋਰਮੇਸ਼ਨ ਲੈ ਕੇ ਸਾਰੀ ਕੈਨੇਡਾ ਨੂੰ ਟਰਾਈ ਕਰਦੇ ਹਾਂ ਡਿਸਟ੍ਰੀਬਿਊਟ ਕਰਨ ਨੂੰ। ਸੋ ਸਾਰਿਆਂ ਨੂੰ ਪਤਾ ਹੋਊਗਾ, ਜਿਹਨਾਂ ਕੋਲ ਫੇਸਬੁੱਕ ਹੈ, ਟਵਿੱਟਰ, ਇੰਸਟਾਗ੍ਰਾਮ ਹੈ, ਜਿੱਥੇ ਵੀ ਤੁਸੀਂ ਹੋਵੋਗੇ, ਨਿਊਜ਼ ਤੱਕ ਵੀ ਅਸੀਂ ਲੈ ਜਾਣਾ। ਤੁਹਾਡੇ ਕੋਲ ਹੈਲਪ ਹੈਗੀ ਆ ਉੱਥੇ, ਤੁਹਾਨੂੰ ਆਪ ਲੱਭਣੀ ਤਾਂ ਪੈਣੀ ਹੈ, ਪਰ ਹੈਲਪ ਹੈਗੀ ਆ, ਪਰ ਪੀਪਲਾਂ ਨੂੰ ਪਤਾ ਨਹੀਂ। ਕਦੋਂ ਰਾਈਟ ਨਾ ਸਾਰੇ ਫੇਸਬੁੱਕ 'ਤੇ ਕੰਸਨਟ੍ਰੇਟ ਕਰਦੇ ਆ, ਅਸੀਂ ਟਰਾਈ ਕਰਦੇ ਹਾਂ ਵੈਬਸਾਈਟ ਵੀ ਬਣਾ ਕੇ ਸਾਨੂੰ ਐਡਵਰਟਾਈਜ਼ ਵੀ ਹੋ ਗਏ ਜੀ। ਔਰ ਇਨਫੋਰਮੇਸ਼ਨ, ਇਹ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਕਈ ਵਾਰੀ ਇਸ ਬਾਰੇ ਗੱਲ ਕਰ ਚੁੱਕੇ ਹਾਂ ਕਿ ਇਨਫੋਰਮੇਸ਼ਨ ਬਹੁਤ ਜ਼ਿਆਦਾ ਹੈ, ਪਰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਇਨਫੋਰਮੇਸ਼ਨ ਰਿਲਾਇਬਲ ਹੈ ਅਤੇ ਕਿਹੜੀ ਇਨਫੋਰਮੇਸ਼ਨ ਰਿਲਾਇਬਲ ਨਹੀਂ ਹੈ, ਕਿਉਂਕਿ ਬਹੁਤ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਰਹੀ ਹੈ ਔਰ ਸੋਸ਼ਲ ਮੀਡੀਆ ਦੇ ਥਰੂ ਸਹੀ ਜਾਣਕਾਰੀ ਵੀ ਪਹੁੰਚਦੀ ਹੈ, ਪਰ ਕਈ ਵਾਰੀ ਗਲਤ ਜਾਣਕਾਰੀ ਵੀ ਪਹੁੰਚਦੀ ਹੈ। ਸੋ ਤੁਸੀਂ ਕਿੱਦਾਂ ਇਹ ਮੇਕ ਸ਼ੋਰ ਕਰਦੇ ਹੋ ਕਿ ਜਿਹੜੀ ਜਾਣਕਾਰੀ ਤੁਸੀਂ ਆਪਣੇ ਵੈਬਸਾਈਟ ਦੇ ਥਰੂ ਜਾਂ ਫੇਸਬੁੱਕ ਦੇ ਥਰੂ ਸਾਂਝੀ ਕਰ ਰਹੇ ਹੋ ਬਾਕੀਆਂ ਨਾਲ, ਉਹ ਸਹੀ ਹੈ, ਲਿਜਿਟ ਹੈ? ਇਹ ਕੁਐਸਚਨ ਜਿੱਦਾਂ ਆਮ ਗਲਾ ਤੁਸੀਂ ਇਹ ਪੁੱਛਿਆ ਕੁਐਸਚਨ, ਬਿਕੋਜ਼ ਇਹ ਵੈਰੀ ਇੰਪੋਰਟੈਂਟ ਆ। ਰਾਈਟ ਨਾਓ ਤੁਸੀਂ ਨੋਟਿਸ ਆਪ ਕੀਤਾ ਹੋਣਾ, ਮਿਸ ਇਨਫੋਰਮੇਸ਼ਨ ਬਹੁਤ ਹੈਗੀ ਆ ਦੁਨੀਆਂ ਦੇ ਵਿੱਚ। ਸਾਰੇ ਕਹਿੰਦੇ ਤੁਸੀਂ ਚਾਹ ਪੀ ਕੇ ਠੀਕ ਹੋ ਸਕਦੇ, ਸਾਰੇ ਕਹਿੰਦੇ ਆ ਤੁਸੀਂ ਆਹ ਕਰੋ ਠੀਕ ਹੋ ਜਾਣਾ, ਸਪਾਈਸੀ ਫੂਡ ਖਾ ਲਓ ਆਹ ਹੋ ਜਾਣਾ। ਮਿਸ ਇਨਫੋਰਮੇਸ਼ਨ ਬਹੁਤ ਡੇਂਜਰਸ ਚੀਜ਼ ਆ ਦੁਨੀਆਂ ਦੇ ਵਿੱਚ। ਸੋ ਅਸੀਂ ਰਾਈਟ ਅਵੇ ਜਦੋਂ ਅਸੀਂ ਗਰੁੱਪ ਸ਼ੁਰੂ ਕੀਤਾ ਸੀ, ਸਾਡੇ ਮੈਂਡੇਟ ਦੇ ਵਿੱਚ ਹੈਗਾ, ਅਸੀਂ ਜਿਹੜਾ ਵੀ ਮੈਡੀਕਲ ਐਡਵਾਈਸ ਦੇਣਾ ਪਬਲਿਕ ਨੂੰ, ਇਹ ਹੈਵ ਟੂ ਕਮ ਫਰੋਮ ਏ ਮੈਡੀਕਲ ਸੋਰਸ। ਸੋ ਵਰਲਡ ਹੈਲਥ ਆਰਗਨਾਈਜੇਸ਼ਨ, ਸੈਂਟਰ ਫੋਰ ਡਿਜ਼ੀਜ਼ ਕੰਟਰੋਲ, BC ਸੈਂਟਰ ਫੋਰ ਡਿਜ਼ੀਜ਼ ਕੰਟਰੋਲ, CDC, ਲਾਈਕ ਹੈਵ ਟੂ ਬੀ ਫਰੋਮ ਏ ਲੈਜਿਟਮੇਟ ਮੈਡੀਕਲ ਸੋਰਸ। ਸੋ ਰਾਈਟ ਅਵੇ ਸਾਨੂੰ ਪਤਾ ਹੈ ਜਿੱਥੋਂ ਇਨਫੋਰਮੇਸ਼ਨ ਅਸੀਂ ਦਿੰਦੇ ਹਾਂ ਪਬਲਿਕ ਨੂੰ, ਆਇਆ ਹੈਗੀ ਆਇਆ ਹੈਲਥ ਅਥੋਰਿਟੀ ਤੋਂ ਆ, ਤਾਂ ਐਗਜ਼ੈਕਟ ਕੰਫੀਡੈਂਟ ਇਨਫੋਰਮੇਸ਼ਨ ਹੈ ਜਿਹੜਾ ਪਬਲਿਕ ਨੂੰ ਚਾਹੀਦਾ। ਅਸੀਂ ਜਿੰਨਾ ਵੀ ਮਿਸ ਇਨਫੋਰਮੇਸ਼ਨ ਸਾਨੂੰ ਪੋਸਟ ਮਿਲਦੇ, ਅਸੀਂ ਡਿਨਾਈ ਕਰ ਦਿੰਦੇ ਹਾਂ, ਅਸੀਂ ਉਹ ਪੋਸਟ ਨਹੀਂ ਕਰਦੇ ਨਾ ਅਸੀਂ ਸ਼ੇਅਰ ਕਰਦੇ ਹਾਂ। ਜਿਹੜਾ ਵੀ ਇਨਫੋਰਮੇਸ਼ਨ ਅਸੀਂ ਦੇਣਾ ਹੈ ਪਬਲਿਕ ਨੂੰ, ਹੈਵ ਟੂ ਬੀ ਸਾਈਡਡ ਫਰੋਮ ਏ ਮੈਡੀਕਲ ਰਿਸੋਰਸ। ਜਿਹੜੀਆਂ ਬਾਕੀ ਸੰਸਥਾਵਾਂ ਮੈਨੇ ਇਸ ਵੇਲੇ ਕੰਮ ਕਰਨਾ, ਜਿਨ੍ਹਾਂ ਨੇ ਸ਼ੁਰੂ ਕੀਤਾ ਪੈਨਡੈਮਿਕ ਨੂੰ ਦੇਖਦੇ ਹਾਂ, ਇਸ ਦੇ ਖਤਰਿਆਂ ਨੂੰ ਦੇਖਦੇ ਹਾਂ, ਉਸ ਤੋਂ ਤੁਹਾਡੀ ਸੰਸਥਾ ਕਿਸ ਤਰ੍ਹਾਂ ਵੱਖਰੀ ਹੈ ਅਤੇ ਕਿਹੋ ਜਿਹਾ ਕੰਮ ਕਰ ਰਹੀ ਹੈ ਬਿਸਾਈਡਸ ਸ਼ੇਅਰਿੰਗ ਦ ਇਨਫੋਰਮੇਸ਼ਨ? ਵਟ ਕਾਇੰਡ ਆਫ ਐਫਰਟਸ ਆਰ ਯੂ ਡੂਇੰਗ ਬਿਸਾਈਡਸ? ਇੱਕ ਤਾਂ ਤੁਹਾਡਾ ਜਿਹੜਾ ਆਈ ਗੈਸ ਵਨ ਆਫ ਦ ਮੈਂਡੇਟ ਇਜ਼ ਦ ਫੈਕਟ ਕਿ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਹੋ, ਹੈ ਨਾ, ਆਪਣੇ ਸੋਸ਼ਲ ਮੀਡੀਆ ਦੇ ਥਰੂ ਕਰ ਰਹੇ ਹੋ, ਵੈਬਸਾਈਟ ਦੇ ਥਰੂ ਕਰ ਰਹੇ ਹੋ, ਪਰ ਹੋਰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਕਰ ਰਹੇ ਹੋ? ਅਸੀਂ ਔਨ ਗ੍ਰਾਸਰੂਟਸ ਲੈਵਲ ਵੀ ਕਰਦੇ ਹਾਂ। ਹੁਣ ਕਿਸੇ ਨੂੰ ਹੈਲਪ ਜਾਂ ਸਪੋਰਟ ਚਾਹੀਦੀ ਆ ਸਿਟੀ ਦੇ ਵਿੱਚ, ਡਿਫਰੈਂਟ ਸਿਟੀਆਂ ਦੇ ਵਿੱਚ, ਅਸੀਂ ਜਿਹਨਾਂ ਕੋਲ ਹੈਗਾ ਦੇਣ ਲਈ ਸਪੋਰਟ, ਅਸੀਂ ਉਹਨਾਂ ਨੂੰ ਕਨੈਕਟ ਕਰ ਦਿੰਦੇ ਹਾਂ ਜਿਹਨਾਂ ਨੂੰ ਸਪੋਰਟ ਚਾਹੀਦਾ। ਜਿੱਦਾਂ ਅੱਜ ਸਾਡੇ ਕੋਲ ਕਿਸੇ ਦਾ ਮੈਸੇਜ ਆਇਆ ਸੀ, ਯੰਗ ਮਦਰ ਕੋਲ 9 ਮਹੀਨਾ ਓਲਡ ਬੱਚਾ ਆ, ਤਾਂ ਉਹਨਾਂ ਨੂੰ ਸੈਲਫ ਆਈਸੋਲੇਟ ਕਰਨਾ ਪਿਆ। ਡਾਕਟਰ ਰੈਕਮੈਂਡੇਸ਼ਨ ਨੇ ਕੀਤਾ ਹੈ ਸੈਲਫ ਆਈਸੋਲੇਟ ਕਰਨ ਨੂੰ, ਬਿਕੋਜ਼ ਉਹਨਾਂ ਨੂੰ ਸ਼ਾਇਦ ਪ੍ਰਸੰਪਟਿਵ ਕੇਸ ਆਫ COVID-19 ਆ। ਸੋ ਅਸੀਂ ਮੈਸੇਜ ਪਾਇਆ ਜਿਹਨਾਂ ਨੂੰ ਵੀ ਸਰੀ ਨੇ ਆਲਰੇਡੀ ਸਰੀ ਦੇ ਜਿਹੜੇ ਲਿਵ ਕਰਦੇ ਆ, ਜਿਹਨਾਂ ਨੇ ਸਾਨੂੰ ਕਿਹਾ ਅਸੀਂ ਸਪੋਰਟ ਲਈ ਹੈਗੇ ਹਾਂ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਕਰਤਾ ਹੈ। ਤਾਂ ਨਾਲ ਅਸੀਂ ਗਰੁੱਪ, ਇੱਕ ਹੋਰ ਗਰੁੱਪ ਨੂੰ COVID-19 aid ਸਰੀ, ਵਿਚ ਇਜ਼ ਰਨ ਬਾਏ ਸਰੀ ਯੂਥ, ਅਸੀਂ ਉਹਨਾਂ ਨੂੰ ਵੀ ਮੈਸੇਜ ਕਰਤਾ ਸੀ। ਤਾਂ ਵਿਦਇਨ 10 ਮਿੰਟ ਉਸ ਟੀਮ ਕੋ ਐਗਰੀਮੈਂਟ ਹੋ ਗਿਆ ਸੀ
ਅਸੀਂ ਗਰੋਸਰੀ ਕਦੋਂ ਡਿਲੀਵਰ ਕਰਨੀ ਕਿੱਦਾਂ ਡਿਲੀਵਰ ਕਰਨੀ ਹੈ ਤਾਂ ਕੀ ਤੁਹਾਨੂੰ ਚਾਹੀਦਾ ਅਸੀਂ ਉਹੀ ਡਿਲੀਵਰ ਕਰੂੰਗੇ ਸੋ ਪਾਪੂਲੇਸ਼ਨ ਰੀਸੋਰਸਿਸ ਦੁਨੀਆ 'ਚ ਬਹੁਤ ਹੈਗੇ ਆ ਰਾਈਟ ਨਾਓ ਸਾਨੂੰ ਕੱਲ੍ਹ ਕੋਆਰਡੀਨੇਟ ਟੁਗੈਦਰ ਵਰਕ ਟੁਗੈਦਰ ਕਰਨਾ ਪੈਣਾ ਇਹ ਕਿੰਨਾ ਕੁ ਔਖਾ ਕੰਮ ਹੈ ਕਿਉਂਕਿ ਇਹ ਸਾਰੀ ਕੋਆਰਡੀਨੇਸ਼ਨ ਕਰਨੀ ਸੌਖੀ ਤਾਂ ਨਹੀਂ ਹੋ ਸਕਦੀ ਤੁਸੀਂ ਆਪਣਾ ਕੰਮ ਕਾਜ ਛੱਡ ਕੇ ਇਸ ਚੀਜ਼ ਨੂੰ ਜਿਹੜਾ ਕੰਮ ਅੱਜ ਕੱਲ੍ਹ ਟਾਈਮ ਦੇ ਰਹੇ ਹੋ ਦੈਟ ਮਸਟ ਬੀ ਨੋਟ ਈਜ਼ੀ ਈਜ਼ੀ ਜੋ ਵੀ ਕਰਨਾ ਪੈਂਦਾ ਦੁਨੀਆ ਦੇ ਵਿੱਚ ਹੈਲਪ ਕਰਨ ਲਈ ਯੂ ਨੋ ਈਜ਼ੀ ਕਦੀ ਹੁੰਦਾ ਨਹੀਂ ਮੈਨੂੰ ਸੈਕਰੀਫਾਈਸ ਕਰਨਾ ਪੈਣਾ ਥੋੜ੍ਹੇ ਜਿਹਾ ਟਾਈਮ ਆਪਣੀ ਲਾਈਫ ਦੈਟਸ ਓਕੇ ਮੈਨੂੰ ਮੋਰ ਇੰਪੋਰਟੈਂਟ ਆ ਦੁਨੀਆ ਦੀ ਦੇਖਭਾਲ ਕਰਨ ਦੀ ਹੈਲਪ ਕਰਨ ਦੀ ਲੋਕਲ ਪੀਪਲ ਦੀ ਹੈਲਪ ਕਰਨ ਦੀ ਅਸੀਂ ਇੰਨਾ ਹੀ ਕਰ ਸਕਦੇ ਹਾਂ ਯੂ ਨੋ ਵੀ ਹੈਵ ਟੂ ਲੀਡ ਬਾਈ ਐਗਜ਼ਾਮਪਲ ਵੀ ਹੈਵ ਟੂ ਡੂ ਦਾ ਥਿੰਗਸ ਦੈਟ ਇਨਸ਼ੋਰ ਦਾ ਸੇਫਟੀ ਆਫ ਅਦਰਸ ਐਂਡ there's too many people out there that are being greedy now hoarding the apna unada soch unna li hai sada soch sari duniya li hona chahida right now to tuhada soch inna bahar nahi ja sakda tusi apni neighbor di dekhbhal kar sakde tuhadi elderly mom dad ਉਹਨਾਂ ਦੀ ਦੇਖਭਾਲ ਕਰ ਸਕਦੇ ਪ੍ਰੈਗਨੈਂਟ ਵੂਮਨ ਦੀ ਦੇਖਭਾਲ ਕਰ ਸਕਦੇ ਜਿਹੜੇ ਹੈਗੇ ਆਲਰੇਡੀ ਸਿੱਖ ਜਿਹਨਾਂ ਕੋਲ ਐਜ਼ਮਾ ਆ ਜਿਹਨਾਂ ਇਮਿਊਨੋ ਕੰਪਰੋਮਾਈਜ਼ੇਸ਼ਨ ਆ ਉਹਨਾਂ ਦੀ ਅਸੀਂ ਦੇਖਭਾਲ ਕਰ ਸਕਦੇ ਸਾਡਾ ਇਫ ਐਵਰੀਬਾਡੀ ਜਿਹੜੇ ਹੈਲਪੀ ਹੈ ਇੱਕ ਬੰਦੇ ਨੂੰ ਦੇਖ ਸਕਦੇ ਆ ਨਾ ਹੈਲਪ ਕਰਨ ਲਈ ਤਾਂ ਸਾਰੀ ਦੁਨੀਆ ਨੇ ਠੀਕ ਹੋ ਜਾਣਾ ਪਰ ਰਾਈਟ ਨਾਓ ਸਾਰੇ ਆਪਣਾ ਓਨ ਸੋਚਦੇ ਆ ਤਾਂ ਉਹ ਉਸ ਗੱਲਾਂ ਦੇ ਵਿੱਚ ਮੈਨੂੰ ਦੁੱਖ ਬਹੁਤ ਲੱਗਦਾ ਹੈ ਸੋ ਮੈਨੂੰ ਆਪਣੀ ਓਨ ਥੋੜ੍ਹੀ ਜਿਹੀ ਲਾਈਫ ਸੈਕਰੀਫਾਈਸ ਕਰਨੀ ਪੈਣੀ ਹੈ ਮੈਨੂੰ ਆਪਣੇ ਓਨ ਰਿਸੋਰਸਿਸ ਫੰਡ ਗਰੋਸਰੀਜ਼ ਪੈਸੇ ਜੋ ਵੀ ਹੈਗਾ ਮੈਨੂੰ ਸੈਕਰੀਫਾਈਸ ਕਰਨਾ ਪੈਣਾ ਮੈਨੂੰ ਬੈਟਰ ਆ ਦੈਨ ਸੀਇੰਗ ਸਮਵਨ ਐਲਸ ਸਟਾਰਵ ਔਰ ਸੀਇੰਗ ਸਮਵਨ ਐਲਸ ਵਿਦਆਊਟ ਗਰੋਸਰੀਜ਼ ਆਈ ਰਾਦਰ ਸਕਿਪ ਅ ਮੀਲ ਆਈ ਰਾਦਰ ਨਾਟ ਹੈਵ ਮਨੀ ਇਨ ਮਾਈ ਬੈਂਕ ਅਕਾਊਂਟ ਟੂ ਮੇਕ ਸ਼ੋਰ ਦੈਟ ਦੇਰ ਇਜ਼ ਸਮਵਨ ਐਲਸ ਬੀਇੰਗ ਟੇਕਨ ਕੇਅਰ ਆਫ ਐਂਡ ਦੈਟਸ ਹੂ ਆਈਵ ਆਲਵੇਸ ਬੀਨ ਐਂਡ ਦੈਟਸ ਹੂ ਆਈ ਆਲਵੇਸ ਵਾਂਟ ਟੂ ਬੀ ਐਂਡ ਦੈਟਸ ਹੂ ਯੂ ਨੋ ਫਾਰ ਦ ਲਾਸਟ 15 ਇਅਰਸ ਜੀ ਨਹੀਂ ਦੈਟਸ ਅ ਬਿਊਟੀਫੁਲ ਐਗਜ਼ਾਮਪਲ ਦੈਟ ਯੂ ਆਰ ਲੀਡਿੰਗ ਬਾਏ ਮੈਨੇ ਜਦੋਂ ਦਾ ਤੁਸੀਂ ਇਹ ਗਰੁੱਪ ਹੈ ਜਿਹੜਾ ਇਹ ਸ਼ੁਰੂ ਕੀਤਾ ਤੁਹਾਨੂੰ ਕਿਹੜੀਆਂ ਉਹ ਚੀਜ਼ਾਂ ਦੇਖ ਕੇ ਹੈਰਾਨੀ ਹੋਈ ਆਪਣੀ ਕਮਿਊਨਿਟੀ ਦੇ ਵਿੱਚ ਕਿੰਨੇ ਲੋਕ ਇਸ ਨਾਲ ਜੁੜੇ ਨੇ ਵਰ ਯੂ ਸਰਪ੍ਰਾਈਜ਼ਡ ਐਟ ਆਲ ਕੋਈ ਅਜਿਹੇ ਤਜਰਬੇ ਹੋਏ ਹੋਣ ਕੋਈ ਅਜਿਹੇ ਐਕਸਪੀਰੀਅੰਸ am I surprised that there is a lot of positivity yeah, or negativity? Of course I would focus on the positive at the moment I'm you know what I'm blessed there's people in a helpable authority keep the everybody's getting on board and helping me based on my lifetime of activism work and people knowing me the media has given me attention already deti mechanically in Sanya foundation which is run by South Asians unhone sanu seed money deti $5,000 shuru karne nu sara kos just based on the fact oh mera film de anji ja jande main work kiya kita community vich unhone paper vi nahi koi likhaye kande you know what mani assi tarte yakeen karte ha $5,000 website shuru karo get everybody on board tusi leader ha tusi sanu di help kar sakde sanu tuhade de vich yakeen hega and you know what I'm very blessed to the many people meri follow karke believe karde ha but mera goal life vich kadi nahi si attention milda tuhanu aap pata main like nahi karda radio karan da tv karan da but sometimes karna penda to get people to understand it and get people on board hon jira asada group hai grow ho janda si already karta registration for society so we can be a charitable organization so the positivity is amazing jinne people ne mainu message karke kya you know meko grocery hai gaya meko aa hai gaya koi mere area vich rehnda main unnu khilaungi it's amazing and there's so many other groups across Canada that are doing similar efforts but jira sada main goal hai it's to get everybody united and get the resources to the right people faster and it's been going great and in 4 or 5 days I can't even tell you how much work has gone into it but how much positivity we've been given back and right now in across the world we're going to see two things happen either we're going to see the best of humanity or we're going to see the worst of humanity and I sincerely hope we see the best of humanity and we're seeing the best of humanity on local levels helping one another but we're also seeing the bad stuff where people are hoarding groceries and stuff and that's what our next goal with the group is going to be putting out positive video messaging out to everybody so we can tell people that you don't need to hoard groceries that the supply chains are very strong that everybody's going to be able to get what they need just buy what you need for yourself for 1 week at a time instead of 1 year at a time
and everything is going well so far. I just want to say thank you to everybody that has supported the group so far. And again, thank you to you and the media for, you know, always believing me and my work. No, keep up the great work, Manny. Before we go, I do want to know ki kede oh log ne jinna nu help di lod hai. Jadon when you eh ta chalo donors di gal hoi jede log apna tode utte faith dikha rakhe te tonu checks de rahe ne, tonu support kar rahe ne. That's incredible. Par kede oh log ne community de vich jo is vele jinna nu khaas karke madad di lod hai. ਜਿਹਨਾਂ ਨੂੰ ਹੈਲਪ ਚਾਹੀਦੀ ਉਹ ਸਾਨੂੰ ਗਰੁੱਪ ਦੇ ਵਿੱਚ ਮੈਸੇਜ ਕਰ ਸਕਦੇ ਆ, ਲੋਕਲ ਗਰੁੱਪਾਂ ਦੇ ਵਿੱਚ ਮੈਸੇਜ ਕਰ ਸਕਦੇ ਆ, ਜਿਹੜੇ ਹੈਲਪ ਕਰਨ ਵਾਲੇ ਆ, ਜਿਹੜੇ ਤੱਕ ਰਹੇ ਆ, ਜਿਹਨਾਂ ਕੋਲ ਨਹੀਂ ਕੋਈ ਮੇਰੇ ਕੋਲ ਪ੍ਰੋਬਲਮ, ਜਿਹੜੇ ਗਰੋਸਰੀ ਰਨ ਕਰ ਸਕਦੇ, ਉਹ ਵੀ ਸਾਨੂੰ ਮੈਸੇਜ ਕਰ ਸਕਦੇ, ਉਹ ਵੀ ਸਾਨੂੰ ਰਿਸੋਰਸਿਸ ਦੀ ਹੈਲਪ ਕਰ ਸਕਦੇ ਆ. ਤਾਂ ਅਸੀਂ ਓਰਗਨਾਈਜ਼ ਆਪ ਕਰੂੰਗੇ ਔਨ ਆਰ ਐਂਡ, ਤਾਂ ਸਾਰਿਆਂ ਨੂੰ ਕਨੈਕਸ਼ਨ ਕਰੂੰਗੇ ਦ ਬੈਸਟ ਵੀ ਕੈਨ ਡੂ. ਇੱਕ ਹੋਰ ਇਨੀਸ਼ੀਏਟਿਵ ਚੱਲਦਾ ਰਾਈਟ ਨਾਓ ਇਨ ਮੈਟਰੋ ਵੈਨਕੂਵਰ, ਜਿਹੜੇ ਲਾਈਵ ਚੈੱਕ ਇਨ ਕਰਦੇ ਆ, ਤੁਸੀਂ ਦੇਖ ਸਕਦੇ ਆ ਕਿੱਥੇ ਕੇਸਿਸ ਆ, ਕਿਹੜੇ ਨੇਬਰਹੁੱਡਾਂ 'ਚ ਕੇਸਿਸ ਆ, ਐਂਡ ਤੁਸੀਂ ਪ੍ਰੈਕਟਿਸ ਸੋਸ਼ਲ ਡਿਸਟੈਂਸਿੰਗ. ਉਹਨਾਂ ਦਾ ਨਾਂ ਹੈਗਾ vancovid.com, vancovid.com. ਉਹਨਾਂ ਦਾ ਵੀ ਇਨੀਸ਼ੀਏਟਿਵ ਅਮੇਜ਼ਿੰਗ ਆ, ਤੁਸੀਂ ਉਹਨਾਂ ਨੂੰ ਵੀ ਦੇਖ ਕਰੋ. ਰਿਸੋਰਸਿਸ ਹੈਗੀਆਂ ਦੁਨੀਆਂ ਦੇ ਵਿੱਚ ਰਾਈਟ ਨਾਓ, ਸਾਰਿਆਂ ਨੂੰ ਟੁਗੈਦਰ ਵਰਕ ਕਰਨਾ ਪੈਣਾ ਆ. ਜਿਹਨਾਂ ਨੂੰ ਪੀਪਲ ਅਗੈਨ, ਜਿਹਨਾਂ ਨੂੰ ਵੀ ਸਪੋਰਟ ਚਾਹੀਦੀ ਹੈ ਫੋਰ ਵਟਐਵਰ ਯੂ ਨੀਡ, ਤੁਸੀਂ ਸੰਗੋ ਨਾ, ਹੈਲਪਫੁਲੀ ਪੁੱਛੋ. ਸਪੈਸ਼ਲੀ ਤੁਸੀਂ ਹੈਗੇ ਐਲਡਰਲੀ, ਤੁਸੀਂ ਹੈਗੇ ਇਮਿਊਨੋ ਕੰਪਰੋਮਾਈਜ਼, ਔਰ ਤੁਸੀਂ ਹੈਗੇ ਪ੍ਰੈਗਨੈਂਟ, ਤੁਸੀਂ ਕਰ ਰਹੇ ਹੋ, ਪੀਪਲ ਦੀ ਹੈਲਪ ਮੰਗੋ. ਰਾਈਟ ਨਾਓ ਦੈਟਸ ਵਟ ਵੀ ਆਰ ਹੇਅਰ ਫੋਰ. ਜਿਹਨਾਂ ਨੂੰ ਵੀ ਹੈਲਪ ਚਾਹੀਦੀ ਹੈ ਤੁਸੀਂ ਸਾਨੂੰ ਪੁੱਛ ਸਕਦੇ ਆ. ਜਿਹੜੇ ਹੈਲਪ ਕਰਨ ਵਾਲੇ ਆ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਆ. ਰਾਈਟ ਨਾਓ ਕਮਿਊਨਿਟੀ ਅਸੀਂ ਗਰੋ ਕਰਕੇ flatten the curve kar sakde ha. Social distancing is the number one thing you can do right now. ਹੁਣ ਜੀ ਸੋਸ਼ਲ ਡਿਸਟੈਂਸਿੰਗ ਦਾ ਇੰਨਾ ਜ਼ੋਰ ਪਾਇਆ ਜਾ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਇੱਕ ਦੂਸਰੇ ਤੋਂ ਦੂਰ ਰੱਖੋ, ਤਾਂ ਵਾਲੰਟੀਅਰਸ ਵੀ ਘਬਰਾਉਂਦੇ ਹੋਣੇ ਕਿ ਉਹਨਾਂ ਨੂੰ ਵੀ ਬਾਹਰ ਆਉਣਾ. ਤੁਸੀਂ ਜੇ ਕਿਸੇ ਦੀ ਮਦਦ ਕਰਨਾ ਵੀ ਚਾਹੁੰਦੇ ਹੋ ਤਾਂ ਇਹਦਾ ਮਤਲਬ ਹੈ ਕਿ ਤੁਹਾਨੂੰ ਬਾਹਰ ਆ ਕੇ ਕਿਸੇ ਦੀ ਮਦਦ ਕਰਨੀ ਪੈਣੀ ਹੈ. ਸੋ ਵਟ ਆਰ ਸਮ ਆਫ ਦ ਥਿੰਗਸ ਦੈਟ ਦੇ ਨੀਡ ਟੂ ਬੀ ਯੂ ਨੋ ਅਵੇਅਰ ਆਫ? ਅਸੀਂ ਸਾਰਿਆਂ ਨੂੰ ਪ੍ਰੀਕਾਸ਼ਨਸ ਦੱਸਦੇ ਹਾਂ. ਹੁਣ ਜਿਹੜੇ ਹੈਗੇ ਤੱਕਰ ਬੰਦੇ ਜ਼ਿਆਦਾ, ਤਾਂ ਮੀਨ ਉਹ ਨਹੀਂ ਇਨਫੈਕਟਡ ਹੋ ਸਕਦੇ ਵਿਦ COVID-19. ਸੋ ਜਿਹੜੇ ਹੈਲਪ ਕਰਨ ਵਾਲੇ ਆ, ਜਿਹੜੇ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਬੈਸਟ ਪ੍ਰੈਕਟਿਸਿਸ ਦੱਸਦੇ ਹਾਂ. ਯੂ ਨੋ, ਗਲਵ ਪਾਓ ਬਿਫੋਰ ਗੋਇੰਗ ਆਊਟ ਇਨ ਪਬਲਿਕ, ਆਪਣੇ ਮੂੰਹ ਨੂੰ ਨਾ ਹੱਥ ਲਾਓ, ਤੁਹਾਡੇ ਕੋਲ ਮਾਸਕ ਹੈਗਾ ਮਾਸਕ ਵੀ ਪਾਓ. ਜਿਹਨਾਂ ਨੂੰ ਗਰੋਸਰੀਆਂ ਫਰਾਣੀਆਂ ਜਿਹੜੇ ਹੈਗੇ ਆ ਪੋਸੀਬਲੀ ਸਿੱਖ, ਉਹਨਾਂ ਦੇ ਡੋਰ ਸਟੈਪ 'ਤੇ ਰੱਖ ਕੇ ਬੈਕ ਮੁੜਿਆ, ਉਹਨਾਂ ਨੂੰ ਉਹਦੇ ਨਾਲ ਗੱਲਬਾਤ ਨਾ ਕਰੋ. ਜਿੱਦਾਂ ਦੇਰ ਆਰ ਸੋ ਮੈਨੀ ਬੈਸਟ ਪ੍ਰੈਕਟਿਸਿਸ ਜਿਹੜੇ ਤੁਸੀਂ ਕਰ ਸਕਦੇ ਟੂ ਇਨਸ਼ੋਰ ਯੋਰ ਸੇਫਟੀ. ਹੁਣ ਜਿਹੜੇ ਕਰਦੇ ਆ ਆਪਣੇ, ਜਿਹੜੇ ਪੀਪਲ ਸਪੋਰਟ ਕਰਨਾ ਚਾਹੁੰਦੇ ਆ, ਦੇ ਆਰ ਟੇਕਿੰਗ ਅ ਰਿਸਕ ਗੋਇੰਗ ਆਊਟ ਇਨ ਪਬਲਿਕ. ਐਂਡ ਇਟਸ ਵਨ ਆਫ ਦੋਜ਼ ਡਬਲ ਐਜ ਸਵੋਰਡਸ, ਇਫ ਵੀ ਡੋਂਟ ਹੈਲਪ ਦ ਪੀਪਲ ਦੈਟ ਨੀਡ ਹੈਲਪ, people are going to die, people are going to get sick. But if we do help the people that need help, we can help flatten the curve, help protect those people, but we are putting ourselves at risk. So there is going to be some self-sacrifice, but if we do it with the right precautions, if we do it with whatever the government is suggesting by staying, I think, 6 meters or whatever away from each other. 2 meters, yeah. Like if we do it, do that, if we put these practices into place, we can be smart, we can be safe, and we can help one another. Absolutely, we can. And keep up the good work. If somebody needs to get in touch with you quickly, the Facebook page, if you can give it. It's Canada Caremongering United. We're also on Gmail, canadacaremongering@gmail.com, and Instagram is Canada Caremongering. And at Canada Caremongering. We'll have the website in a couple of days, hopefully. It's going to be canadacaremongering.ca. Thank you so much, Manny. Thank you for all the work that you are doing and your volunteers are doing. Really appreciate it. Thank you, likewise. All right. Take care. Thanks. You too. Bye-bye.